ਇੱਕ ਗੁਜਰਾਤੀ ਕਹਾਵਤ ਹੈ, ਸਭ ਤੋਂ ਪਹਿਲਾ ਰਿਸ਼ਤੇਦਾਰ ਤੁਹਾਡਾ ਗੁਆਂਢੀ ਹੁੰਦਾ ਹੈ। ਇਹ ਗੱਲ ਉਦੋਂ ਸੱਚ ਹੋ ਗਈ ਜਦੋਂ ਅਹਿਮਦਾਬਾਦ ਦੇ ਜੁਹਾਪੁਰਾ ਵਿੱਚ ਆਪਣੇ ਗੁਆਂਢ ਵਿੱਚ ਰਹਿੰਦੀ ਹਿੰਦੂ ਔਰਤ ਦੀਆਂ ਰਸਮਾਂ ਉਹਨਾਂ ਦੇ ਮੁਸਲਮਾਨ ਗੁਆਂਢੀਆਂ ਨੇ ਪੂਰੀਆਂ ਕੀਤੀਆਂ। ਉਹਨਾਂ ਨੇ ਹਿੰਦੂ ਰੀਤੀ ਰਿਵਾਜ਼ਾਂ ਅਨੁਸਾਰ ਸਾਰੀਆਂ ਰਸਮਾਂ ਨਿਭਾਈਆਂ। ਮਧੂਬੇਨ ਕਿਆਸਤ ਮੁਸਲਿਮ ਬਹੁਗਿਣਤੀ ਵਾਲੇ ਜੁਹਾਪੁਰਾ ਵਿੱਚ ਪਿਛਲੇ 50 ਸਾਲਾਂ ਤੋਂ ਰਹਿ ਰਹੇ ਸਨ। ਗੁਆਂਢੀਆਂ ਮੁਤਾਬਕ ਮਧੂਬੇਨ ਨਾਲ ਉਹਨਾਂ ਦੇ ਗੂੜੇ ਰਿਸ਼ਤੇ ਸਨ ਅਤੇ ਉਹ ਇੱਕ ਪਰਿਵਾਰ ਵਾਂਗ ਸਨ। ਮੈਂ ਉਹਨਾਂ ਨੂੰ ਹਰ ਵੇਲੇ ਯਾਦ ਕਰਦੀ ਹਾਂ। ਅਸੀਂ ਸਾਰੇ ਤਿਉਹਾਰ ਇਕੱਠੇ ਮਨਾਉਂਦੇ ਹੁੰਦੇ ਸੀ। ਹਿੰਦੂ ਤਿਉਹਾਰ ਵੇਲੇ ਮਧੂਬੇਨ ਸਾਡੇ ਘਰ ਮਠਿਆਈਆਂ ਅਤੇ ਹੋਰ ਖਾਣ ਪੀਣ ਨਾਲ ਭਰੀ ਥਾਲੀ ਲੈ ਕੇ ਆਉਂਦੇ ਸਨ, ਚਾਹੇ ਖੁਸ਼ੀ ਹੋਵੇ ਜਾਂ ਦੁੱਖ। ਮਧੂਬੇਨ ਸਾਡੀ ਮਦਦ ਲਈ ਹਮੇਸ਼ਾ ਹਾਜ਼ਰ ਰਹਿੰਦੇ ਸਨ। ਜਦੋਂ ਮੈਂ ਵਿਆਹ ਤੋਂ ਬਾਅਦ ਇੱਥੇ ਆਈ ਤਾਂ ਮਧੂਬੇਨ ਨੇ ਮੈਨੂੰ ਬੁਲਾਇਆ ਅਤੇ ਕਿਹਾ ਕਿ ਮੈਂ ਉਹਨਾਂ ਦੀ ਧੀ ਹਾਂ। ਮੈਂ ਹਮੇਸ਼ਾ ਉਹਨਾਂ ਨੂੰ ਆਪਣੀ ਮਾਂ ਵਾਂਗ ਮੰਨਿਆ। ਅੱਜ ਮੇਰੇ ਕੋਲ ਆਪਣਾ ਦੁੱਖ ਦੱਸਣ ਲਈ ਕੋਈ ਸ਼ਬਦ ਨਹੀਂ ਹੈ। ਹਰ ਦਿਨ ਸ਼ਾਮ ਵੇਲੇ ਉਹ ਸਾਡੇ ਨਾਲ ਬੈਠਦੇ ਅਤੇ ਗੱਲਾਂ ਕਰਦੇ। ਅਸੀਂ ਕਦੀ ਵੀ ਇੱਕ ਦੂਜੇ ਨੂੰ ਵੱਖ ਨਹੀਂ ਸਮਝਿਆ। ਮਧੂਬੇਨ ਹਿੰਦੂ ਹਨ ਅਤੇ ਅਸੀਂ ਮੁਸਲਮਾਨ। ਅਸੀਂ ਸਾਰੇ ਤਿਉਹਾਰ ਇਕੱਠੇ ਮਨਾਉਂਦੇ ਸੀ। ਉਹਨਾਂ ਦੇ ਬੱਚੇ ਮੇਰੇ ਬੱਚਿਆਂ ਵਾਂਗ ਹਨ। ਮਧੂਬੇਨ ਅਤੇ ਮੇਰਾ ਰਿਸ਼ਤਾ 50 ਸਾਲ ਪੁਰਾਣਾ ਹੈ। ਉਹ ਹਮੇਸ਼ਾ ਕਹਿੰਦੇ ਸਨ ਕਿ ਅਸੀਂ ਸਦਾ ਇਕੱਠੇ ਰਹਾਂਗੇ। ਔਰ ਜੀਏਂਗੇ ਜਬ ਤੱਕ ਮੈਂ ਸਾਥ ਮੇ ਰਹੂੰਗੀ, ਮੇਰੇ ਮਾਰੇ ਬਾਅਦ ਮੇਰਾ ਮਹਿਲਾ ਮੇਰੇ ਬੱਚੇ ਇਨਕਾ ਸਾਥ ਰੱਖੇਂਗੇ। ਜੁਹਾਪੁਰਾ ਵਿਚਲੇ ਮਕਤਾਮਪੁਰਾ ਵਿੱਚ ਸਿਰਫ ਇੱਕ ਹਿੰਦੂ ਪਰਿਵਾਰ ਹੈ। ਅਸੀਂ ਮਕਤਾਮਪੁਰਾ ਵਿੱਚ ਪਿਛਲੇ 50 ਸਾਲਾਂ ਤੋਂ ਰਹਿ ਰਹੇ ਹਾਂ ਅਤੇ ਅਸੀਂ ਸਾਰੇ ਪਿਆਰ ਨਾਲ ਰਹਿੰਦੇ ਹਾਂ। ਅਸੀਂ ਪਰਿਵਾਰ ਵਾਂਗ ਰਹਿੰਦੇ ਹਾਂ। ਮੇਰੀ ਮਾਂ 16 ਹਸਪਤਾਲ ਵਿੱਚ ਭਰਤੀ ਸੀ ਜਿੱਥੇ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ। ਸਥਾਨਕ ਲੋਕ ਅਤੇ ਗੁਆਂਢੀ ਉਹਨਾਂ ਦੀਆਂ ਅੰਤਮ ਰਸਮਾਂ ਨਿਭਾਉਣ ਲਈ ਅੱਗੇ ਆਏ। ਮੇਰੇ ਕੋਲ ਉਹਨਾਂ ਦੀ ਹਮਦਰਦੀ ਅਤੇ ਪਿਆਰ ਲਈ ਸ਼ਬਦ ਨਹੀਂ ਹਨ। ਸਾਰੇ ਗੁਆਂਢੀਆਂ ਨੇ ਮਧੂਬੇਨ ਦੀਆਂ ਅੰਤਮ ਰਸਮਾਂ ਵਿੱਚ ਹਿੱਸਾ ਲਿਆ। ਅਸੀਂ ਸਾਰਾ ਕੁਝ ਕੀਤਾ ਤਾਂ ਜੋ ਉਹਨਾਂ ਦਾ ਅੰਤਮ ਸੰਸਕਾਰ ਰਸਮਾਂ ਅਨੁਸਾਰ ਹੋ ਸਕੇ। ਅਸੀਂ ਮਧੂਬੇਨ ਦੇ ਬੇਟਿਆਂ ਨੂੰ ਕਿਹਾ ਕਿ ਉਹਨਾਂ ਦੀਆਂ ਅੰਤਮ ਰਸਮਾਂ ਦਾ ਸਾਰਾ ਖਰਚ ਸਾਡੇ ਵੱਲੋਂ ਕੀਤਾ ਜਾਵੇਗਾ। ਅਸੀਂ ਰਸਮਾਂ ਪੂਰੀਆਂ ਕਰਨ ਲਈ ਪੁਜਾਰੀ ਅਤੇ ਹੋਰ ਸਮਾਨ ਦਾ ਪ੍ਰਬੰਧ ਕਰਾਂਗੇ।